सरपंच होण दे नाते उन्हां दे बेटे नूं क्यों नहीं बोल सकते कि इहो जिहा गाणा ना गावे। बचपन दे विच बंदा सिंह बहादुर दी वार सुना हुंदा सी, ओह वड्डा हो के इहो जिहा गाणा गाऊगा, जट उस पिंड दे बिलोंग करदे जिते मार के कसूर पुछदा है। इन्हां नूं लगदा है पाठ सिखाउण दी लोड़ है, मैं सिखाऊंगा इन्हां नूं छड्डना। इन्हां दे मूंह ते आऊगी बंदा सिंह बहादुर दी वार। सुनंदा शर्मा एक पंजाबन है पर गलती नाल एक गाना गा चुके ने जो आवाज़ प्रदूषण नूं प्रोत्साहित करते हैं, जिमें बुलेट तो रखे है पटाके पावन नूं। मैं तो संतुष्ट तभी होवांगा जब उन्हां दे मूँह तो पंजाबी भाषा की सभ्याचार की गाना निकले, बाबा नानक की गाना गावे, उस दिन मैं संतुष्ट होवांगा। तद तक इन्हां नूं मैं नहीं छड़ना। टैली मंगट, करण ओजला, सिंगा, मनकीरत औलख सारे ते लागू होंदी है। पिछले 2 साल तो लगातार भड़काऊ ते लच्चर गायकी दे खिलाफ काम कर रहे पंडित राव धनेश्वर हुण पंचायती विभाग को पहुंचे। पंचायती विभाग को उन्होंने कहा कि सिद्धू मूसे वाले ने बहुत ही भड़काऊ गाने गाए थे, उन्होंने माता सरपंच ने मूसा पिंड दे उन्होंने नाम चरण कौर है तो वह माफ़ी मंगण पंचायती विभाग के कोले गए सी। पंडित जी साढ़े नाल ने इन्हां नाल गल करदे आ। पंडित जी सब तो पहला माफ दसो कि गल होई की सी। गल तो ये है सर, पंजाबी भाषा के भड़काऊ गाने गाने वाले सिद्धू मूसेवाला सुखदीप सिंह उर्फ सिद्धू मूसेवाला चरण कौर दे मैडम दे बेटा ने जो सरपंच ने मूसे दे ते मैं कहा कि एक शिकायत दर्ज की थी डायरेक्टर साहब पिंडू विभाग पंचायत विभाग बिल कि सरपंच होण दे नाते उन्हां दे बेटे नूं क्यों नहीं बोल सकते कि इहो जिहा गाना ना गावे, इंटरनेट ते गाना कढ़िया जावे। तो डायरेक्टर साहब ने वीडियो मानसा नूं कंप्लेंट फॉरवर्ड कर दिते ने ते वीडियो सानूं सद्दा दे के बुलाया उत्थे दफ्तर, मैं गया सी उत्थे। उत्थे जाण तो बाद मैनू लग्या कि चरण कौर बहुत ही सुलझे हुए पंजाबन, वो समझ चुके ने गाने दे प्रभाव, माड़ी प्रभाव। वो गाना गाउंदे ने उन्हां दे बेटा सिद्धू मूसेवाला जट उस पिंड दे बिलोंग करदा जिथे मार के कसूर पुछदा है, जो गैरकानूनी गाना है, जो संविधान नूं चैलेंज करता है, पुलिस व्यवस्था नूं चैलेंज करता है। वो माँ समझ के वो लिख के दे दिते ने कि उन्हां दे बेटा सिद्धू मूसेवाला भविष्य में भड़काऊ गाना नहीं गावणगे। तो एक बार तुहानूं इह माफ़ीनामा भी दिखा देने कि जिहड़ा माफ़ीनामा है चरण कौर जो कि सिद्धू मूसेवाले दे माता ने उन्होंने ये माफ़ीनामा पंचायती विभाग नूं लिख के दिता ते ये माफ़ीनामा लिखवाया पंडित राव धनेश्वर जी ने। तो ये काफ़ी टाइम तो करीब दो साल तो लगातार काम कर रहे ने इस तरह की गायकी के खिलाफ। एक दूसरा होर भी माफ़ीनामा है वह सुनंदा शर्मा वालों माफ़ीनामा, ये किस चीज़ का माफ़ीनामा? हाँ जी बिल्कुल, सुनंदा शर्मा एक पंजाबन है पर गलती नाल एक गाना गा चुके ने जो आवाज़ प्रदूषण नूं प्रोत्साहित करते हैं, जिमें बुलेट तो रखे है पटाके पावन नूं। ये नॉइज पोल्यूशन एक्ट की उल्लंघना है, इसलिए मैं उन्होंने कहा सी कि तुसी पंजाबी भाषा सभ्याचार तो माफ़ी मांगो, यह जहाँ गाना नहीं चलेंगे समाज में। वो समझदार पंजाबन सुनंदा शर्मा बहुत सम्मान करता है। जब मैं उत्थे गया उन्होंने मिलने ले वो लिखित रूप में दिते ने मैनू यह जहाँ गाना भविष्य नहीं गाऊंगे, एक गाना गलती नाल होया है ते उन्होंने क्षमा भी मांगे ने। ते आने वाले समय के भगती गाने धार्मिक गाने बाबा नानक दी गाना गाउंगे। वो पंडित जी तुसीं संतुष्ट हो इन्हां माफ़ीनामिया तो, चाहे वह सुनंदा शर्मा ने चाहे सिद्धू मूसेवाले की माता चरण कौर ने लिखा? जी मैं तो संतुष्ट तभी होवांगा जब उन्होंने मूँह तो पंजाबी भाषा की सभ्याचार की गाना निकले, बाबा नानक दी गाना गावे, उस दिन मैं संतुष्ट होवांगा। तद तक इन्हां नूं मैं नहीं छड़ना। ये सिंगर ही क्यों, बाकी बहुत सारे सिंगर भी तो मनकीरत औलख या फिर होर भी बहुत सारे सिंगर दलजीत दोसांझ सारे सिंगर ही इस तरीके के गाने गाउंदे? सारे के खिलाफ है जी, सारे के खिलाफ है, सारे के वारी वारी सब दी आएगी सारे। ये तो पहला राउंड है, इस तो बाद पुलिस अपने काम करेगी, उस तो बाद कोर्ट है। जेकर वो नहीं मनते पैर की गल कोर्ट नूं कोर्ट दे विच पेश हो जाना है। कोर्ट दे विच तां ऑलरेडी मामला जिहड़ा हाई कोर्ट दे विच मामला चल रहा है इस इन्हां गाणियां नूं लै के तुहाडे वल्लों ही इस तरीके दी शिकायत? जी जी बिल्कुल, हाई कोर्ट दे विच इन्हां दा बकायदा इन्हां दा गाना दर्ज ने। जट उत्थे फायर करदा जिथे पाबंदी हथियार दी गाउन वाले
ਇੱਦਾਂ ਨਹੀਂ ਹੋ ਸਕਦਾ, ਉਹਨਾਂ ਨੂੰ ਮਾਫ਼ੀ ਮੰਗਣਾ ਪਊਗਾ, ਉਹਨਾਂ ਨੂੰ ਕਾਨੂੰਨੀ ਵਿਵਸਥਾ ਨੂੰ ਸਨਮਾਨ ਕਰਨਾ ਪੈਣਾ। ਮੈਂ ਨਹੀਂ ਛੱਡਣਾ, ਇੱਕ ਇੱਕ ਨੂੰ ਫੜਨਾ ਹੈਗਾ। ਪੰਜਾਬੀ ਭਾਸ਼ਾ ਬਹੁਤ ਹੀ ਮਿਠਾਸ ਭਰੀ, ਬਹੁਤ ਹੀ ਰੂਹਾਨੀਅਤ ਭਰੀ ਭਾਸ਼ਾ ਹੈ। ਇਸ ਭਾਸ਼ਾ ਦੇ ਵਿੱਚ ਭੜਕਾਓ ਗਾਣੇ, ਸ਼ਰਾਬੀ ਗਾਣੇ, ਹਥਿਆਰੀ ਗਾਣੇ ਜੋ ਗਾ ਚੁੱਕੇ ਨੇ ਉਹ ਮਾਫ਼ੀ ਮੰਗਣਗੇ, ਜੋ ਅੱਗੇ ਦੇ ਵਿੱਚ ਭਵਿੱਖ ਵਿੱਚ ਨਹੀਂ ਗਾਉਣਗੇ ਕੋਈ, ਇਹ ਬੰਦੋਬਸਤ ਅਸੀਂ ਕਰਾਂਗੇ। ਪੰਡਿਤ ਜੀ, 2 ਸਾਲ ਹੋ ਗਏ ਤੁਹਾਨੂੰ ਲਗਾਤਾਰ ਦੇਖਦੇ ਨੂੰ ਸਾਨੂੰ, ਕਿ ਚੰਡੀਗੜ੍ਹ ਦੇ ਵਿੱਚ ਤੁਸੀਂ ਜਗ੍ਹਾ ਜਗ੍ਹਾ 'ਤੇ ਇਹਨਾਂ ਦੇ ਖਿਲਾਫ਼ ਆਵਾਜ਼ ਚੱਕਦੇ ਹੋ, ਪੰਜਾਬ ਦੇ ਵਿੱਚ ਜਾਂਦੇ ਹੋ, ਕੱਲ੍ਹ ਤੁਸੀਂ ਮਾਨਸਾ ਦੇ ਵਿੱਚ ਦੇਖ ਰਿਹਾ ਸੀ, ਮੈਂ ਜਾ ਰਹੇ ਹੋ, ਪੰਜਾਬ ਸਰਕਾਰ ਵੀ ਸਪੋਰਟ ਕਰਦੀ ਹੈ ਜਾਂ ਫਿਰ ਤੁਸੀਂ ਆਪਣੇ ਸਿਰ 'ਤੇ ਇੰਨੀਆਂ ਉਡਾਰੀਆਂ ਮਾਰ ਰਹੇ ਹੋ? ਦੇਖੋ ਜੀ, ਪੰਜਾਬ ਸਰਕਾਰ, ਮੈਂ ਤੁਹਾਨੂੰ ਦੱਸਾਂ, ਮਾਨਯੋਗ ਡੀਜੀਪੀ ਸਾਹਿਬ ਨੇ ਤੁਹਾਨੂੰ ਪਤਾ ਹੋਏਗਾ 6 ਮਹੀਨੇ ਤੋਂ ਪਹਿਲਾਂ ਹਰ ਇੱਕ SSP ਨੂੰ ਕਿਹਾ ਸੀ ਕਿ ਲੋਕਲ ਪੱਧਰ 'ਤੇ ਗਾਇਕ ਗੀਤਕਾਰ ਰਿਕਾਰਡ ਕਰਨ ਵਾਲੇ ਨੂੰ ਬੁਲਾ ਕੇ ਸਮਝਾਇਆ ਜਾਵੇ, ਇਹੋ ਜਿਹਾ ਗੈਂਗਸਟਰ ਕਲਚਰ ਨੂੰ ਭੜਕਾਓ ਗਾਉਣ ਵਾਲੇ ਨੂੰ ਸਮਝਾਇਆ ਜਾਵੇ। ਇਹ ਕੰਮ ਹੋਇਆ ਹੈ, ਦੇਖੋ ਇਕੱਲੇ ਦੀ ਕੰਮ ਨਹੀਂ ਹੈ ਸਰ, ਇਹ ਵਿਵਸਥਾ ਦੀ ਹੈ। ਮੈਂ ਇਕੱਲੇ ਸਰ 'ਤੇ ਚੱਕੇ, ਇਹ ਪੰਜਾਬੀ ਭਾਸ਼ਾ ਸੱਭਿਆਚਾਰ ਨੂੰ ਇਸਨੂੰ ਦੇਖ ਕੇ DGP ਸਾਹਿਬ ਕੰਮ ਕਰ ਰਹੇ ਨੇ, ਮਾਨਯੋਗ ਮੁੱਖ ਮੰਤਰੀ ਕੈਪਟਨ ਸਾਹਿਬ ਕੰਮ ਕਰ ਰਹੇ ਨੇ। ਗਾਣੇ ਤਾਂ ਹੁਣ ਵੀ ਆਉਂਦੇ ਨੇ, ਹੁਣ ਵੀ ਰਿਲੀਜ਼ ਹੋ ਰਿਹਾ ਲਗਾਤਾਰ, ਯੂਟਿਊਬ ਖੋਲ੍ਹ ਕੇ ਜੋ ਰਿਕਾਰਡਿੰਗ ਕਰ ਰਹੇ ਉਹਨਾਂ 'ਤੇ ਕਾਰਵਾਈ ਹੋਏਗੀ। ਜੋ ਜਾਣਬੁੱਝ ਕੇ ਕੰਮ ਕਰ ਰਹੇ ਨੇ ਉਹਨਾਂ ਦੇ ਸਾਰੇ ਰਿਕਾਰਡਿੰਗ ਚੱਲਦਾ ਪਾਇਆ ਜੀ, ਉਹਨਾਂ ਨੂੰ ਇੱਕ ਇੱਕ ਨੂੰ ਬੁਲਾ ਕੇ IB ਡਿਪਾਰਟਮੈਂਟ ਵਿੱਚ, ਕ੍ਰਾਈਮ ਬ੍ਰਾਂਚ ਵਿੱਚ, ਸਾਈਬਰ ਕ੍ਰਾਈਮ ਵਿੱਚ ਸਾਰੇ ਕੰਮ ਕਰ ਰਹੇ ਨੇ। ਮੈਂ ਤੁਹਾਨੂੰ ਦੱਸਾਂ, ਜਿੰਨੀ ਵੱਡੀ ਪੱਧਰ 'ਤੇ ਕੰਮ ਚੱਲ ਰਿਹਾ ਹੈ, ਕੋਈ ਪੰਜਾਬ ਦੇਸ਼ ਦੇ ਵਿੱਚ ਕੋਈ ਪੁਲਿਸ ਕੰਮ ਨਹੀਂ ਕਰ ਰਿਹਾ ਜੋ ਪੰਜਾਬ ਪੁਲਿਸ ਕੰਮ ਕਰਦਾ ਪਿਆ। ਇੱਕ ਦਿਨ ਤੁਹਾਨੂੰ ਨਤੀਜਾ ਹੋਊਗੀ, ਕਹਿਣ ਦਾ ਭਾਵੇਂ ਸਾਰੇ ਅਸੀਂ ਸਾਰੇ ਰਲ ਮਿਲ ਕੇ ਸਰਕਾਰ ਨੂੰ ਮਦਦ ਕਰਨ ਦੀ ਲੋੜ ਹੈ, ਪੁਲਿਸ ਨੂੰ ਮਦਦ ਲੋੜ ਹੈ, ਤਾਂ ਕਿ ਸਾਫ਼ ਸੁਥਰੇ ਗਾਣੇ ਸਾਹਮਣੇ ਆਵੇ। ਸਿੱਧੂ ਮੂਸੇਵਾਲੇ ਦੀ ਮਾਤਾ ਤੋਂ ਮਾਫ਼ੀ ਮੰਗਾ ਲਈ, ਸਿੱਧੂ ਮੂਸੇਵਾਲੇ ਨਾਲ ਵੀ ਗੱਲ ਹੋਈ ਹੈ ਇਸ ਬਾਰੇ ਕੋਈ? ਨਹੀਂ, ਕਦੇ ਵੀ ਨਹੀਂ ਹੋਇਆ, ਪਰ ਉਹ ਸਮਝਦਾਰ ਨੇ, ਮੈਂ ਬਹੁਤ ਸਨਮਾਨ ਕਰਦਾ ਉਹ ਮੁੰਡਾ, ਬਹੁਤ ਉਹਨਾਂ ਦੇ ਵਿੱਚ ਹੁਨਰ ਹੈ, ਕੁੱਟ ਕੁੱਟ ਕੇ ਭਰਿਆ ਹੋਇਆ, ਉਸ ਹੁਨਰ ਨੂੰ, ਉਸ ਬੁੱਧੀ ਸ਼ਕਤੀ ਨੂੰ ਸਮਾਜ ਨੂੰ ਭਲਾਈ ਲਈ, ਸਮਾਜ ਨੂੰ ਸੁਧਾਰਨ ਲਈ, ਵਰਤੋਂ ਕਰਵਾਉਣ ਲਈ ਮੈਂ ਕੰਮ ਕਰਦਾ ਪਿਆ ਹੈ। ਮੈਂ ਇੱਕ ਸਿੱਖਿਅਕ ਹਾਂ, ਬੱਚੇ ਦੇ ਵਿੱਚ ਜਿਹੜੀ ਹੁਨਰ ਹੁੰਦੀ ਹੈ ਮੈਂ ਅਸੀਂ ਪਹਿਚਾਣਦੇ ਹੈ, ਇਸ ਲਈ ਇਸ ਹੁਨਰ ਨੂੰ ਜੇਕਰ ਉਹ ਬਚਪਨ ਦੇ ਵਿੱਚ ਬੰਦਾ ਸਿੰਘ ਬਹਾਦੁਰ ਦੀ ਵਾਰ ਸੁਣਾਉਂਦਾ ਸੀ, ਉਹ ਵੱਡਾ ਹੋ ਕੇ ਇਹੋ ਜਿਹਾ ਗਾਣਾ ਗਾਊਗਾ, ਜੱਟ ਉਸ ਪਿੰਡ ਦੇ ਬਿਲੋਂਗ ਕਰਦੇ ਜਿੱਥੇ ਮਾਰ ਕੇ ਕਸੂਰ ਪੁੱਛਦਾ ਹੈ, ਇਹਨਾਂ ਨੂੰ ਲੱਗਦਾ ਹੈ ਪਾਠ ਸਿਖਾਉਣ ਦੀ ਲੋੜ ਹੈ, ਮੈਂ ਸਿਖਾਵਾਂਗਾ, ਇਹਨਾਂ ਨੂੰ ਛੱਡਣਾ, ਇਹਨਾਂ ਦੇ ਮੂੰਹ 'ਤੇ ਆਊਗੀ ਬੰਦਾ ਸਿੰਘ ਬਹਾਦੁਰ ਦੀ ਵਾਰ। ਜਿਹੜਾ ਸੰਘਰਸ਼ ਦਾ ਝੰਡਾ ਤੁਸੀਂ ਚੱਕ ਕੇ ਤੁਰੇ ਫਿਰਦੇ ਹੋ, ਕਦੇ ਝੰਡਾ ਲੈ ਕੇ ਮੂਸਾ ਪਿੰਡ ਵੀ ਗਏ? ਗਿਆ ਸੀ ਮੈਂ 4-5 ਮਹੀਨੇ ਤੋਂ ਪਹਿਲਾਂ, ਮੈਂ ਖੁਦ ਗਿਆ ਉੱਥੇ ਉਹਨਾਂ ਮਾਂ ਨੂੰ ਮਿਲ ਕੇ, ਮੈਂ ਕਿਹਾ ਕਿ ਇਹੋ ਜਿਹਾ ਗਾਣਾ ਗਾਉਂਦੇ ਨੇ, ਉਹਨਾਂ ਨੂੰ ਸਮਝਾ ਦਿਓ, ਅਤੇ ਉਸ ਤੋਂ ਨਾਲ ਉਹਨਾਂ ਨੂੰ ਸ਼ਾਲ ਵੀ ਸਨਮਾਨ ਦੇ ਤੌਰ 'ਤੇ ਦਿੱਤਾ ਸੀ ਮੈਂ, ਅਤੇ 35 ਰੁਪਏ, ਕਿਉਂਕਿ ਇਹ ਪੰਜਾਬੀ ਭਾਸ਼ਾ ਦੇ ਵਿੱਚ 35 ਅੱਖਰ ਹੁੰਦੇ ਨੇ, ਇਸ 35 ਅੱਖਰ ਹੈ, ਬਹੁਤ ਅਮੀਰ ਵਿਰਾਸਤ ਹੈ, ਇਹਨਾਂ ਨੂੰ 35 ਰੁਪਏ ਦੇ ਕੇ ਸਨਮਾਨ ਕਰਕੇ ਆਇਆ ਸੀ ਮੈਂ। ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਸਮਝਾ ਦਿਓ, ਭੜਕਾਓ ਗਾਣਾ ਬੰਦ ਕੀਤਾ ਜਾਵੇ, ਪਰ ਬਾਅਦ ਵੀ ਜੇਕਰ ਇੱਕ ਗਾਣਾ ਆਇਆ ਸੀ, ਇਸ ਲਈ ਮੈਂ ਸ਼ਿਕਾਇਤ ਕਰਨ ਤੋਂ ਬਾਅਦ ਮਾਨਸਾ BDO ਨੇ ਬਹੁਤ ਵਧੀਆ ਕੰਮ ਕਰਦੇ ਨੇ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਭੜਕਾਓ ਗਾਣਾ ਨਹੀਂ ਗਾਊਗਾ। ਜੇ ਗਾਊਗਾ ਸਰ, ਜੇਕੋ ਪੰਜਾਬਣ ਹੈ ਉਹ, ਚਰਨ ਕੌਰ ਪੰਜਾਬਣ ਮਾਂ ਹੈ, ਇਸ ਮਾਂ ਦੀ ਪੁਕਾਰ, ਮਾਂ ਦੀ ਹੁਕਮ ਸਿਰਫ ਸਿੱਧੂ ਮੂਸੇਵਾਲੇ 'ਤੇ ਨਾ ਲਾਗੂ ਨਹੀਂ ਹੁੰਦੀ ਹੈ, ਬਾਹਰ ਬੈਠ ਕੇ ਗਾਉਣ ਵਾਲੇ, ਭੜਕਾਓ ਗਾਉਣ ਵਾਲੇ, ਕੀ ਨਾਂ ਹੈ ਉਹਨਾਂ ਦਾ, ਐਲੀ ਮੰਗਟ, ਕਰਨ ਔਜਲਾ, ਸਿੰਘਾ, ਮਨਕੀਰਤ ਔਲਖ, ਸਾਰੇ 'ਤੇ ਲਾਗੂ ਹੁੰਦੀ ਹੈ। ਜੇਕਰ ਬਾਹਰ ਬੈਠ ਕੇ ਗਾਉਣਗੇ ਇਹੋ ਜਿਹਾ ਭੜਕਾਓ ਗਾਣੇ, ਵਿਸ਼ਵ ਸ਼ਾਂਤੀ ਲਈ ਖਤਰਾ ਹੈ, ਅਸੀਂ ਐਮਬੈਸੀ ਖਤ ਲਿਖਾਂਗੇ, ਇਹਨਾਂ ਦੇ PR ਖਤਮ ਹੋ ਗਈ, ਇਹ ਮੁੜ ਕੇ ਬਾਬਾ ਨਾਨਕ ਦੀ ਖੇਤੀ, ਨਾਨਕ ਖੇਤੀ ਕਰਨਗੇ। ਅਸੀਂ ਵੀ ਕਈ ਵਾਰ ਇੰਟਰਵਿਊ ਕੀਤਾ ਸਿੱਧੂ ਮੂਸੇਵਾਲਾ, ਉਹ ਕਹਿੰਦੇ ਲੋਕ ਸੁਣਦੇ ਹੀ ਇਹ ਕੁਛ, ਅਸੀਂ ਸੁਣਾਈਏ ਕੀ, ਕਹਿੰਦਾ ਹੋਰ ਲੋਕ ਸੁਣਦੇ ਹੀ ਨਹੀਂ, ਕਹਿੰਦਾ ਜਦੋਂ ਮੈਂ ਵਾਰਾਂ ਗਾਉਂਦਾ ਸੀ ਮੇਰੀਆਂ ਵਾਰਾਂ ਨਹੀਂ ਸੁਣਦਾ। ਹੁਣ ਵੀ ਲੋਕ ਸੁਣਨਾ ਚਾਹੁੰਦੇ ਨੇ ਜਾਤੀਵਾਦ ਦੇ ਬਾਰੇ, ਤੁਸੀਂ ਗਾ ਕੇ ਸੁਣਾ ਸਕਦੇ ਹੋ, ਅਤੇ ਹੁਣ ਲੋਕ ਸੁਣਨਾ ਚਾਹੁੰਦੇ ਨੇ ਸਤਿਪ੍ਰਤਾ ਦੀ ਗਾਣਾ, ਤੁਸੀਂ ਗਾ ਕੇ ਸੁਣਾ ਸਕਦੇ ਹੋ, ਹੁਣ ਨਹੀਂ ਲੋਕ ਬਹੁਤ ਮੌਜ ਲਿਆਉਂਦੇ ਨੇ ਬਲਾਤਕਾਰ ਕਰਨ ਦੇ ਵਿੱਚ, ਤੁਸੀਂ ਬਲਾਤਕਾਰ ਨੂੰ ਪ੍ਰੋਤਸਾਹਿਤ ਕਰਨ ਵਾਲਾ ਗਾਣਾ ਗਾ ਸਕਦੇ ਹੋ, ਜੋ ਗੈਰ ਕਾਨੂੰਨੀ ਹੈ ਸਰ, ਤੁਸੀਂ ਨਹੀਂ ਗਾ ਸਕਦੇ, ਜੋ ਲੋਕ ਮੰਗਦੇ ਤਾਂ ਤੁਸੀਂ ਨਹੀਂ ਗਾ ਸਕਦੇ। ਗਾਇਕ ਦੀ ਕੰਮ ਹੁੰਦਾ ਹੈ ਸਰ, ਉਸ ਰੱਬ ਵੱਲੋਂ ਦਿੱਤੀ ਗਈ ਸੁਰ ਹੈ, ਇਸ ਸੁਰ ਦੀ ਉਤਸ਼ਾਹਿਤ ਵਰਤੋਂ ਸਿਰਫ ਉਸ ਪਰਮਾਤਮਾ ਦੀ ਉਤਸ਼ਾਹਿਤ ਕਰਨ ਲਈ ਦਿੱਤਾ ਜਾਂਦਾ ਇਹ ਸੁਰ, ਪਰ ਇਹ ਉਤਸਤ ਕਰਦੇ ਨੇ ਸ਼ਰਾਬ ਦੀ, ਇਹ ਉਤਸਤ ਕਰਦੇ ਨੇ ਬੰਦੂਕ ਹਥਿਆਰਾਂ ਦੀ, ਇਹ ਉਤਸਤ ਇਹ ਬੇਇੱਜ਼ਤੀ ਕਰਦੇ ਨੇ ਔਰਤ ਦੀ, ਇਹ ਗਾਇਕ ਨਹੀਂ ਹੈ ਸਰ, ਇਹ ਕਤਲਕਾਰ ਨੇ ਸੱਭਿਆਚਾਰ ਦੀ, ਭਾਸ਼ਾ ਦੀ, ਸਮਝੋ ਇਹ ਗੱਲ। ਤਾਂ ਇਹ ਨੇ ਪੰਡਿਤ ਰਾਓ ਧਨੇਸਰ, ਜੋ ਕਿ ਲਗਾਤਾਰ 2 ਸਾਲ ਤੋਂ ਲੱਗੇ ਹੋਏ ਨੇ ਸੰਘਰਸ਼ ਦੇ ਵਿੱਚ, ਪੰਜਾਬ ਦੇ ਵਿੱਚ ਜੋ ਖਾੜਕੂਵਾਦ ਵਾਲੇ ਗਾਣੇ ਗਾਏ ਜਾਂਦੇ ਉਹਨਾਂ ਦੇ ਖਿਲਾਫ਼ ਆਵਾਜ਼ ਉਠਾ ਰਹੇ ਨੇ।
उम्मीद तो दुनिया कायम है तो इस उम्मीद से लगातार दो साल तो ये संघर्ष कर रहे हैं कि पंजाब दे विच खाड़कू बादल इस गाने नू बंद किया जाए। कैमरामैन दीपक दे नाल रविंदर सिंह, दैनिक सवेरा टीवी, चंडीगढ़।